ਅੰਮ੍ਰਿਤਸਰ ਨਗਰੀ ਦੇ ਵਿੱਚ ਗੁਰੂ ਕੀ ਨਗਰੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲੋਕਾਂ ਦੀ ਸਹੂਲਤ ਲਈ ਇੱਕ BRTC ਪ੍ਰੋਜੈਕਟ ਜਿਹਦੇ ਵਿੱਚ ਮੈਟਰੋ ਬੱਸ ਚੱਲਦੀ ਹੈਗੀ ਆ ਜਿਹੜੀ ਕਿ ਇੰਡੀਆ ਗੇਟ ਤੋਂ ਲੈ ਕੇ ਗੋਲਡਨ ਗੇਟ ਤੱਕ ਤੇ ਇੰਡੀਆ ਗੇਟ ਤੋਂ ਵਾਇਆ ਰੇਲਵੇ ਸਟੇਸ਼ਨ ਬੱਸ ਸਟੈਂਡ ਵੇਰਕਾ ਬਾਈਪਾਸ ਤੱਕ ਚੱਲਦੀ ਹੈਗੀ ਆ ਇਹ ਪ੍ਰੋਜੈਕਟ ਜਿਹੜਾ ਬਣਾਇਆ ਹੋਇਆ ਦੋਨੋਂ ਪਾਸੇ ਤੇ ਗ੍ਰਿਲ ਲਾਈ ਹੋਈ ਆ ਸੈਂਟਰ ਦੇ ਵਿੱਚ ਉਹਦੀ ਜਿਹੜੀਆਂ ਬੱਸਾਂ ਹੈਗੀਆਂ ਪੀਲੇ ਰੰਗ ਦੀਆਂ ਹੈਗੀਆਂ ਜਿਹਨੂੰ ਮੈਟਰੋ ਬੱਸ ਕਹਿੰਦੇ ਆ ਉਹ ਚਲਾਈ ਜਾ ਰਹੀ ਆ ਲੋਕਲ ਬੱਸ ਦੇ ਤੌਰ ਤੇ ਮੇਰੀ ਇਹੀ ਅਪੀਲ ਹੈਗੀ ਜਿਹੜੇ ਵਿੱਚ ਆਮ ਲੋਕ ਜਿਹੜੇ ਹੈਗੇ ਆ ਉਹ ਇਹਦੇ ਵਿੱਚ ਕਾਰਾਂ ਪ੍ਰਾਈਵੇਟ ਸਕੂਟਰ ਵਿੱਚ ਇਹਦੇ ਵਿੱਚ ਲੈ ਆਉਂਦੇ ਹੈਗੇ ਆ ਜਿਹੜਾ ਕਿ ਬੈਨ ਹੈਗਾ ਇਹ ਪ੍ਰੋਜੈਕਟ ਜਿਹੜਾ ਹੈਗਾ ਜਿਹੜੀ ਲੈਨ ਬਣੀ ਹੈਗੀ ਆ ਇਹ ਸਿਰਫ ਤੇ ਸਿਰਫ ਜਿਹੜੀ ਆ BRTC ਤੇ ਬੱਸਾਂ ਲਈ ਬਣੀ ਹੈਗੀ ਆ ਨਾ ਕਿ ਪ੍ਰਾਈਵੇਟ ਲਈ ਇਹਦੇ ਲਈ BRTC ਵਾਲਿਆਂ ਨੇ ਥਾਂ ਥਾਂ ਦੇ ਤੇ ਬੋਰਡ ਵੀ ਲਾਏ ਹੋਏ ਆ ਵੀ ਇਹ ਪਬਲਿਕ ਦੇ ਲਈ ਵਰਤੋਂ 'ਚ ਨਹੀਂ ਲਿਆਂਦਾ ਜਾ ਸਕਦਾ ਸਿਰਫ BRTC ਟਿਕਟ ਹੈਗਾ ਸਾਡੀ ਇਹੀ ਅਪੀਲ ਹੈਗੀ ਆ ਕਿ ਲੋਕਾਂ ਨੂੰ ਤੁਹਾਡੇ ਲਈ ਅਸੀਂ ਅਗਾਹ ਕਰਨਾ ਚਾਹੁੰਦੇ ਹਾਂ ਜਾਣਕਾਰੀ ਵੀ ਦੇਣਾ ਚਾਹੁੰਦੇ ਹੈਗੇ ਹਾਂ ਵੀ ਇਹ ਅੱਗੇ ਤੋਂ ਇਹਦਾ ਜਿਹੜਾ BRTC ਪ੍ਰੋਜੈਕਟ ਹੈਗਾ ਉਹਦੇ ਵਿੱਚ ਕੋਈ ਵੀ ਜਿਹੜਾ ਆਪਣਾ ਪ੍ਰਾਈਵੇਟ ਵਹੀਕਲ ਲੈ ਕੇ ਨਾ ਆਉਣ ਅਗਰ ਕੋਈ ਇਸ ਤੋਂ ਬਾਅਦ ਅੱਜ ਤੋਂ ਬਾਅਦ ਕੋਈ ਲੈ ਕੇ ਆਊਗਾ ਤਾਂ ਉਹਦੇ ਖਿਲਾਫ਼ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈਗੀ ਉਹ ਕੀਤੀ ਜਾਊ। ਤਕਰੀਬਨ ਇੱਕ ਸਾਲ ਹੋ ਚੱਲਾ ਵਾ ਕੰਮ ਕਰਦੇ ਹਾਂ ਉੱਥੋਂ ਲੋਕ ਵਿੱਚ ਆ ਜਾਂਦੇ ਆ ਅਤੇ ਫਿਰ ਐਕਸੀਡੈਂਟ ਦਾ ਘਰ ਹੀ ਬਣਦੇ ਆ ਪਰ ਲੋਕ ਮੰਨਦੇ ਨਹੀਂ ਆ ਲੋਕ ਸਗੋਂ ਅੱਗਿਓਂ ਔਖੇ ਹੁੰਦੇ ਆ ਕਿ ਜੇ ਤੁਸੀਂ ਸਾਈਡ 'ਤੇ ਕਰੋ ਬਸ ਅਤੇ ਕਾਫੀ ਜ਼ਿਆਦਾ ਪਰੇਸ਼ਾਨੀ ਆਉਂਦੀ ਆ ਕਈ ਵਾਰੀ ਟ੍ਰੈਫਿਕ ਜਾਮ ਹੋ ਜਾਂਦਾ ਵਾ ਬੱਸਾਂ ਸਾਰੀਆਂ ਖੜ੍ਹੀਆਂ ਹੋ ਜਾਂਦੀਆਂ ਤਾਂ ਫਾਇਦਾ ਹੈ ਕਿ ਇੱਕ ਤਾਂ ਟਾਈਮ ਆਪਣੇ ਪੂਰੇ ਟਾਈਮ 'ਤੇ ਚੱਲਾਂਗੇ ਬੱਸਾਂ ਇਕੱਠੀਆਂ ਨਹੀਂ ਹੋਣਗੀਆਂ ਅਤੇ ਹੋਰ ਵੀ ਕਾਫੀ ਫਾਇਦੇ ਹੈਗੇ ਆ ਇਹਦੇ ਕਿ ਟ੍ਰੈਫਿਕ ਤੋਂ ਆਪਣੇ ਮਤਲਬ ਰੋਡ 'ਤੇ ਚੱਲਣ ਐਕਸੀਡੈਂਟ ਘੱਟ ਹੋਣਗੇ ਵਧੀਆ ਕੰਮ ਕਰ ਰਹੀ ਹੈ ਪੁਲਿਸ। ਦੇਖੋ ਜੀ ਇਹ BRTC ਦਾ ਰੂਟ ਹੈਗਾ ਕੋਰੀਡੋਰ ਉਹਨਾਂ ਵਾਸਤੇ ਬਣਾਇਆ ਗਿਆ ਮਤਲਬ ਕਿ ਕੋਈ ਹੋਰ ਵੱਖਰਾ ਜਿਹੜਾ ਆਟੋ ਵਾਲੇ ਆਉਂਦੇ ਹੈਗੇ ਉਹਨਾਂ ਵਾਸਤੇ ਨਹੀਂ ਬਣਿਆ ਹੈਗਾ ਅੱਗੇ ਵੀ ਕਈ ਐਕਸੀਡੈਂਟ ਹੋ ਚੁੱਕੇ ਆ ਸੜਕ ਦੇ ਦੌਰਾਨ ਅੱਗੇ ਹੋ ਵੀ ਸਕਦੇ ਨੇ ਅਤੇ ਇਹ ਦਿੱਕਤ ਆਉਂਦੀ ਹੈ ਇੱਕ ਹਿਸਾਬ ਦੀ ਆ ਜਿਹੜੀ ਮੁਸਾਫਿਰ ਹੁੰਦੇ ਆ ਜਿਹੜੇ ਬੱਸ 'ਚ ਵੀ ਹੁੰਦੇ ਨਾਲ ਜਿਹੜੇ ਆਟੋ 'ਚ ਵੀ ਬੈਠੇ ਹੁੰਦੇ ਆ ਉਹਨਾਂ ਦੇ ਐਕਸੀਡੈਂਟ ਹੋ ਜਾਂਦੇ ਨੇ ਅਤੇ ਜਦੋਂ ਵੀ ਇਹ ਲਈ ਦਿੱਤਾ ਗਿਆ ਐਕਟ ਪੁਲਿਸ ਵੱਲੋਂ ਸਹੀ ਹੈਗਾ ਬਿਲਕੁਲ।